इस अस्थान की जी आरंभत है 13 सितंबर 1999 के विच कीती गई। 98-97 जिहड़ा सी ना मेरी उम्र सी 15-16-17 साल दी, उदों 17 साल दा मैं इत्थे आया सी, मोटर ते मोटर सी। 97, 98 ते 99 97 तो पहला जीवन दे विच इदां जापदा हुंदा सी कि मेरा कोई गवाच गया वै, मैं अपने आप नूं लभणा। जिदां बच्चियां दी अपनी एक लीला होंदी भी हसना खेडना परिवार विच, जिदां भी अज बच्चे करदे आ, थोड़ा बच्चियां तो वखरे रहना। 97-98 आया, साध संगत दसिया सी कल भी 15-16 साल की उम्र जो वराग लग्या ना, पहलों अपने आप नूं लभना शुरू किया कि मैं है कौन वा, मैं संसार विच करन की आया, मेरा मकसद की जिंदगी दा, दुनिया च करदा की पिया। जो अपने आप नूं लभना शुरू किया, महसूस होया तू शरीर नहीं एक रूह है, एक आत्मा है, और मैं जिंदगी किसी डेरे ते नहीं रहा, किसी साधु संत कोल नहीं रहा, मेरा जिंदगी दा इन्ना खेड़ सी स्कूल तो घर तक, घर तो पिंड वाले गुरुद्वारे तक, बस इंदू बड़ा सफर नहीं मैं किया। एक स्कूल सी, स्कूल तो घर तक, घर तो साध संगत जी पिंड दे गुरुद्वारे तक, रिश्तेदार भी बहुत घट मैं जिंदगी गया। 97 सन दे विच जो बराग लगता है, 98 आया, इन्ना जीवन गंभीर हो गया। पर गुरमत दे विच भी जे सब तो वड्डा दुख मन्या, दुख विछोड़ा एक दुख भूख, सब तो वड्डा दुख विछोड़ा हुंदा, विछोड़ा होवे माँ प्यो दा, विछोड़ा होवे भरा भैन दा, भरो विछोड़ा होवे सज्जन मित्र दा, ये भी सियाने बड़े औखे, पर रब दा विछोड़ा बड़ा औखा। जिहड़ी चीज़ दिखदी नहीं, असीं किसे नाल मुहब्बत करदे हां, प्यार करदे हां, चाहे पति पत्नी है, चाहे भाई भैन है, चाहे यार दोस्त है, चाहे कोई भी सज्जन मित्र है, वो देखदा, असीं उहनूं देख सकदे हां, असीं उहदे कोल जा सकदे हां, अपनी गल रख सकदे हां। हुण जिहड़ा दिखदा ही नहीं, उहदे नाल मुहब्बत करनी, उहदे नाल प्रेम करना, उहनूं जानना बड़ा कठिन है, जिहदा रूप नहीं, जिहदा आकार नहीं, निरंकार है। एक दुख विछोड़ा सब तो औखा, विछोड़े का दुख 98 सन दे विच ऐसी शरीर की दशा तरसमई हो गई, मैं ही जानता जिवें बंदा पाक कमला हो जाता। बाबे नानक नूं डिकना शुरू किया, सतगुरु गुरु नानक नूं, बाबा श्री चंद जी मैं बाद च जाणिया, ध्यान नाल सुणियो। 5वीं जमात दे विच मैं अमर छकिया सी, 5वीं क्लास, साडा जिहड़ा इलाका सारा गुरुद्वारा बौली साहब जाता है, मसिया लगती है, महापुरश हुंदे सी बाबा जगीर सिंह जी, मैं अमृत बौली साहब तो छकिया सी। 5 प्यारिआं दे मुखी सी जथेदार जी तलहड़ी तो, हुण चढ़ाई कर गए ने, न्यंग सिंह सन। 97, 98 ते 99 जिहड़ा जो ये सन वापरिया पिंडे दे विच, जिहड़ा मैं हंडाया, मैं उहनूं शब्दां च नहीं लिया सकता, मैं फिर भी कोशिश कर रहा कि तुहाडी शायद समझ च आ जाए, कई गल्लां समझ च नहीं आउंदी, जिहड़ियां गल्लां समझ च आ गईआं असीं उहनूं जाणू आ, जो साडी समझ च नहीं आया वो साडे लई कुछ भी नहीं, जीरो है, जो समझ च आया वो सब कुछ है। जिंदगी तुसीं जो समझिया तुसीं पाया, जो नहीं समझिया तुहाडे लई कुछ भी नहीं, पर जो नहीं समझ रहे है वह भी है, बड़ा कुछ है दुनिया संसार, कई गल्लां छड्डी सारी जिंदगी नहीं समझ आउंदी। बिहरो विछोड़े दा दुख बहुत वड्डा है, दुख विछोड़ा है, गुरमत ने बड़ा महान मन्या, अंदर तकलीफ तड़फ उठी कि परमात्मा जन्म दिता है, जीवन क्यों नहीं दिता, तेरे दर्शनां दी प्यास है। परमात्मा दे दो स्वरूप मन्ने ने, सरगुण ते निर्गुण, मैं दोनों स्वरूपां नूं बड़े नेड़े तो जाणिया, सरगुण नूं भी निर्गुण नूं भी। गुरु ग्रंथ साहिब दी हजूरी च बैठे हां, ध्यान नाल सुणियो,
98 ਵਿੱਚ ਮੈਂ 93 ਦੇ ਵਿੱਚ ਆਸਣ ਲਾਇਆ ਘਰ, ਅੱਜ ਵੀ ਲੱਗਾ ਮਾਂਡੀ ਪਿੰਡ ਦੇ ਵਿੱਚ ਆਸਣ, ਭਾਵੇਂ ਸਾਡੇ ਪਰਿਵਾਰ ਨੇ ਜਗ੍ਹਾ ਵੇਚ ਦਿੱਤੀ ਹੈ, ਉਹ ਆਸਣ ਅੱਜ ਵੀ ਲੱਗਾ। ਜੋ ਬੱਚੀ ਉੱਥੇ ਸੇਵਾ ਕਰਦੀ ਹੈ, ਜਿਸ ਪਰਿਵਾਰ ਨੇ ਜਗ੍ਹਾ ਲਈ ਉਹਨੇ ਜਗ੍ਹਾ ਉਵੇਂ ਰੱਖੀ ਹੈ। ਆਸਣ ਲਾਇਆ, ਤਿੰਨ ਸਰੂਪ ਮੈਂ ਲਾਏ ਸੀ, ਗੁਰੂ ਨਾਨਕ ਸਾਹਿਬ ਦਾ, ਬਾਬਾ ਸ਼੍ਰੀ ਚੰਦ ਜੀ ਦਾ, ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ। ਧੂ ਬੱਤੀ ਕਰਨੀ, ਸੇਵਾ ਕਰਨੀ, ਕਿਉਂਕਿ ਪਰਮਾਤਮਾ ਦੇ ਦੋ ਸਰੂਪ ਨੇ, ਚਰਗੁਣ ਅਤੇ ਨਿਰਗੁਣ। ਗੁਰੂ ਗ੍ਰੰਥ ਸਾਹਿਬ ਦੇ ਵੀ ਦਰਸ਼ਨ ਕਰਦੇ ਹਾਂ, ਚਰਗੁਣ ਨਿਰਗੁਣ ਹੈ, ਇੱਕ ਦਿਖਦਾ ਇੱਕ ਦਿਖਦਾ ਹੀ ਨਹੀਂ ਹੈ। ਸਤ ਸੰਗਤ ਜੀ, ਜਦੋਂ ਆਸਣ ਲਾਇਆ ਸਵੇਰੇ ਅੰਮ੍ਰਿਤ ਵੇਲੇ 1:30 ਵਜੇ ਉੱਠਿਆ ਕਰਨਾ, 17-15 ਸਾਲ ਦੀ ਉਮਰ ਵਿੱਚ, 16 ਸਾਲ ਜਦੋਂ ਆਏ ਜੀਵਨ 'ਤੇ, 10ਵੀਂ 17 ਦੀ ਉਮਰ ਦੇ ਵਿੱਚ ਮੈਂ 10ਵੀਂ ਜਮਾਤ ਸੀ, 1:30 ਵਜੇ ਉੱਠਣਾ, 1:30 ਵਜੇ ਤੋਂ ਲੈ ਕਰਕੇ ਸਵੇਰ ਦੇ 6 ਵਜੇ ਤੱਕ ਨਿਤਨੇਮ ਕਰਨਾ, ਭਜਨ ਬੰਦਗੀ ਕਰਨੀ, ਅੱਖਾਂ 'ਚ ਪਾਣੀ ਚੱਲਦਾ ਰਹਿਣਾ ਕਿ ਰੱਬਾ ਪਤਾ ਨਹੀਂ ਇਹ ਸਰੀਰ ਦੇ ਅੰਦਰ ਮਨ ਕਿੰਨਾ ਕੁ ਮੈਲਾ ਹੈ, ਤੇਰਾ ਦਰਸ਼ਨ ਹੋਏਗਾ ਵੀ ਕਿ ਨਹੀਂ, ਕਿ ਜੀਵਨ ਦੀ ਬਾਜੀ ਇੱਦਾਂ ਹੀ ਹਾਰ ਜਾਂਗੇ। ਵਿਰਾਗ ਲੱਗਦਾ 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 ਇਹੋ ਜਿਹਾ ਲੱਗ ਗਿਆ, ਮੈਂ ਗੁਰਸਿੱਖਾਂ ਦੇ ਪੈਰਾਂ ਦੀ ਧੂੜ ਵੀ ਚੁੱਕ ਕੇ ਆਪਣੇ ਮੱਥੇ ਨੂੰ ਲਾਉਂਦਾ ਨੇ, ਮੈਂ ਮਾਲਕਾ ਮੈਂ ਸੁਣਿਆ ਕਿ ਰੱਬ ਦੇ ਪਿਆਰਿਆਂ ਦੀ ਧੂੜ ਦੇ ਵਿੱਚ ਵੀ ਬੜਾ ਕੁਛ ਹੈ, ਕਿ ਤੇਰੇ ਕਿਤੇ ਦਰਸ਼ਨ ਹੋ ਜਾਣ, ਗੁਰਦੁਆਰੇ ਵੀ ਜੋੜੇ ਝਾੜਨੇ। 97-98 ਦੇ ਵਿੱਚ ਜਦੋਂ ਵਿਰਾਗ ਇੰਨਾ ਸਿਖਰ 'ਤੇ ਚਲੇ ਗਿਆ, ਸਵੇਰ ਜਿਹੜੀ ਸੀ ਮੇਰੀ ਉਹ ਸਕੂਲ ਦੇ ਬੱਚਿਆਂ 'ਚ ਗਰਾਊਂਡ 'ਚ ਕਲਾਸ 'ਚ ਲੰਘ ਜਾਣੀ, ਘਰ ਆਉਣਾ ਸ਼ਾਮ ਜਿਹੜੀ ਸੀ, ਦੁਪਹਿਰ ਜਿਹੜੀ ਉਹ ਭਰਾਵਾਂ ਭੈਣਾਂ 'ਚ ਪਰਿਵਾਰ 'ਚ ਲੰਘ ਜਾਣੀ, ਜਦੋਂ ਰਾਤ ਪੈਣੀ ਸੂਰਜ ਡੁੱਬਣਾ ਅਤੇ ਮੈਂ ਵੀ ਡੁੱਬਣ ਲੱਗ ਜਾਣਾ, ਦਿਲ ਇੰਨਾ ਡੁੱਬਣਾ ਕਿ ਦਾਤਿਆ ਤੇਰੇ ਦਰਸ਼ਨਾਂ ਤੋਂ ਬਿਨਾਂ ਜੀਵਨ ਵਾਂਝਾ, ਪਤਾ ਨਹੀਂ ਮਲਾਪ ਹੋਣਾ ਹੈ ਕਿ ਨਹੀਂ ਹੋਣਾ, ਜੀਵਨ ਹਾਰ ਜਾਣਾ ਮੈਂ, ਆਪਣੇ ਆਪ ਨੂੰ ਬੜਾ ਕਮਜ਼ੋਰ ਫੀਲ ਕਰਨਾ। ਵਿਰਾਗ ਇੰਨਾ ਲੱਗ ਗਿਆ, ਮੇਰੀ ਮਾਤਾ ਨੇ ਥਾਲੀ ਦੇ ਵਿੱਚ ਮੈਨੂੰ ਭੋਜਨ ਪਾ ਕੇ ਦਿਆ ਕਰਨਾ, ਪੁੱਤ ਤੂੰ ਖਾ ਲੈ। ਮੈਂ ਘਰਦਿਆਂ ਨੂੰ ਦੱਸਿਆ ਨਾ ਕਰਨਾ, ਮੈਂ ਥਾਲੀ ਚੁੱਕਣੀ ਜਿੱਥੇ ਆਸਣ ਲਾਇਆ ਸੀ ਸਤਿਗੁਰਾਂ ਦਾ, ਉਹ ਆਸਣ 'ਤੇ ਜਾ ਕੇ ਥਾਲੀ ਰੱਖ ਦਿਆ ਕਰਨੀ, ਬਾਬੇ ਨਾਨਕ ਨੂੰ ਆਖਣਾ ਮਹਾਰਾਜ ਭੋਗ ਲਾਓ। ਸੁਣਿਆ ਸੀ ਭਗਤਾਂ ਦੀਆਂ ਕਹਾਣੀਆਂ ਬਵਾਣੀਆਂ, ਧਰੂ ਭਗਤ ਦਾ ਜੀਵਨ ਬੜਾ ਸੁਣਿਆ ਸੀ, ਤੁਹਾਡੀਆਂ ਤੋਂ, ਰਾਗੀਆਂ ਤੋਂ, ਕਥਾ ਵਾਚਕਾਂ ਤੋਂ, ਆਪਣੇ ਮਾਤਾ ਪਿਤਾ ਤੋਂ, ਵੀ ਪਰਮਾਤਮਾ ਧਰੂ ਨੂੰ ਛੋਟੀ ਜਿਹੀ ਉਮਰ 'ਚ ਮਿਲਿਆ। ਸ਼ਹੀਦਾਂ ਦੀਆਂ ਕਹਾਣੀਆਂ ਸੁਣੀਆਂ, ਜਦੋਂ ਮੈਂ ਪ੍ਰਸ਼ਾਦਾ ਰੱਖਿਆ ਕਰਨਾ, ਹੁਣ ਬਾਬਾ ਨਾਨਕ ਆਵੇ ਅਤੇ ਖਾਵੇ, ਸਤਿਗੁਰ ਨਾ ਆਏ, ਇੱਕ ਦਿਨ, ਦੋ ਦਿਨ, ਤਿੰਨ ਦਿਨ, ਚਾਰ ਦਿਨ, ਘੱਟੋ ਘੱਟ 17-18 ਦਿਨ ਆ ਗਏ। ਮੇਰੀ ਮਾਤਾ ਨੂੰ ਪਤਾ ਸੀ ਕਿ ਇਹ ਲੰਗਰ ਨਹੀਂ ਸਕਦਾ, ਪ੍ਰਸ਼ਾਦਾ ਨਹੀਂ ਹੋ ਸਕਦਾ, ਸਰੀਰ ਬੜਾ ਕਮਜ਼ੋਰ ਹੋ ਗਿਆ, ਪਾਣੀ ਇਕੱਲਾ ਪਾਣੀ ਛਕਿਆ ਕਰਨਾ, 96 ਆ ਗਿਆ। ਮਾਤਾ ਨੇ ਪਿਤਾ ਜੀ ਨਾਲ ਗੱਲ ਕੀਤੀ, ਉਹਨਾਂ ਦਾ BPI ਹੋ ਗਿਆ, ਉਹ ਮੇਰੇ ਕੋਲ ਆਏ, ਕਹਿੰਦੇ ਲੰਗਰ ਛਕਣਾ ਹੈ ਕਿ ਨਹੀਂ ਤੂੰ? ਮੈਂ ਕਿਹਾ ਵੀ ਮੈਂ ਜੁੜਿਆ ਵਾਂ, ਮੈਨੂੰ ਜੁੜਿਆ ਰਹਿਣ ਦਿਓ, ਜੇ ਅੱਜ ਤੁਸੀਂ ਮੈਨੂੰ ਤੋੜੋਗੇ ਮੇਰਾ ਮਾਲਕ ਨਹੀਂ ਆਉਣਾ, ਮੇਰੇ ਰੱਬ ਨੇ ਮੇਰੇ ਨਾਲ ਨਾਰਾਜ਼ ਹੋ ਜਾਣਾ। ਜਦੋਂ ਸ਼ਾਮ ਪੈਣੀ, ਰਾਤ ਪਰਮਾਤਮਾ ਦੇ ਵਿਯੋਗ ਦੇ ਵਿੱਚ ਤੜਫ ਤੜਫ ਕੇ, ਜਿਵੇਂ ਕੋਈ ਪਹੀਆ ਤੜਫਦਾ ਹੈ ਨਾ, ਤੜਫ ਤੜਫ ਕੇ ਲੰਘਣੀ, ਦਿਨ ਚੜ੍ਹ ਜਾਂਦੇ 'ਚ ਮੈਨੂੰ ਘੜੀ ਬਿਨਾਂ ਟਾਈਮ ਪੀਸ ਤੋਂ ਕਹਿ ਲਓ, ਘੜੀ ਤੋਂ ਪਹਿ ਲਓ, ਟਾਈਮ ਦਾ ਪਤਾ ਲੱਗਦਾ ਹੁੰਦਾ ਸੀ, 1 ਵੱਜ ਗਿਆ, 2 ਵੱਜ ਗਏ, 3 ਵੱਜ ਗਏ, ਦਿਨ ਚੜ੍ਹ ਗਿਆ, ਇਸ ਟਾਈਮ ਸਕੂਲ ਵੀ ਜਾਣਾ, ਅੱਖਾਂ ਲਾਦ ਰਹਿਣੀਆਂ, ਅਤੇ ਮੇਰੇ ਯਾਰਾਂ ਬੇਲੀਆਂ ਆਖਣਾ ਤੂੰ ਪੱਕਾ ਅਮਲੀ ਹੈ, ਕੁਛ ਖਾਂਦਾ? ਉਹ ਮੈਂ ਕਹਿਣਾ ਮੈਂ ਖਾਂਦਾ ਕੁ ਨਹੀਂ, ਰੋ ਰੋ ਕੇ ਮਰ ਚੱਲੇ ਵੀ ਰੱਬ ਆਊਗਾ ਕਿ ਨਹੀਂ, ਤੁਹਾਨੂੰ ਮੈਂ ਅਮਲੀ ਜਾਪਦਾ। ਚਲੋ ਵੀ ਆਪਾਂ ਸਹਿਣ ਕੀਤਾ, ਬੜਾ ਕੁਛ ਹੰਡਾਇਆ ਪਿੰਡੇ 'ਤੇ। ਸਮਾਂ ਆਇਆ ਸਾਧ ਸੰਗਤ 97 ਦਾ, ਪਿਤਾ ਜੀ ਦਬਕਾ ਮਾਰਿਆ, ਪਿਆਰ ਦੇ ਨਾਲ ਰੋਟੀ ਖਾ ਲੈ, ਮੈਂ ਇੱਕ ਸਬਜ਼ੀ ਖਾਣ ਦੀ ਹਿੰਮਤ ਨਹੀਂ, ਹੱਥ ਕੰਬਦੇ ਸੀ, ਰੋਟੀ ਦਾ ਪੂਪਲਾ ਬਣਾ ਕੇ ਜਦੋਂ ਮੈਂ ਮੁੱਖ 'ਚ ਪਾਇਆ, ਮੇਰੇ
ਜਿਵੇਂ ਕਿਸੇ ਮਨੁੱਖ ਦੀ ਤਾਂ ਨਿਕਲ ਜਾਂਦੀ, ਅੱਖਾਂ 'ਚੋਂ ਪਾਣੀ ਫੁੱਟ ਪਿਆ, ਰੋਣਾ ਸ਼ੁਰੂ ਕਰ ਦਿੱਤਾ। ਮੈਂ ਕਿਹਾ ਮੇਰਾ ਰੱਬ ਆਇਆ ਨਹੀਂ, ਤੁਸੀਂ ਮੈਨੂੰ ਮੇਰੇ ਮਾਲਕ ਤੋਂ ਤੋੜ ਕੇ ਐਨਣਾ ਫਿਰ ਜੋੜ ਦਿੱਤਾ। ਮਛਾਂ ਛੱਡਿਆ ਸੀ, ਚਲੋ ਇੱਕ ਰੋਟੀ ਦੋ ਬੁਰਕੀਆਂ ਖਾ ਕੇ ਮੈਂ ਰੱਖ ਦਿੱਤੀ। ਸਾਰੀ ਰਾਤ ਰੋਂਦਿਆਂ ਰੋਂਦਿਆਂ ਗੁਜ਼ਰ ਗਈ। 13 ਸਤੰਬਰ 1999 ਦੇ ਵਿੱਚ ਅਕਾਲ ਪੁਰਖ, ਮੈਂ ਰੱਬ ਨਾਲ ਨਾਰਾਜ਼ ਹੋ ਗਿਆ। ਮੈਂ ਕਿਹਾ ਹੁਣ ਨਾ ਤੇਰੇ ਗੁਰਦੁਆਰੇ ਜਾਣਾ, ਨਾ ਤੇਰਾ ਨਾਮ ਜਪਣਾ, ਨਾ ਤੈਨੂੰ ਸਲਾਮ ਕਰਨੀ, ਕਦੇ ਤੇਰਾ ਤੇਰੇ ਨਾਲ ਮੇਰਾ ਕੋਈ ਰਿਸ਼ਤਾ ਨਹੀਂ। ਪਰ ਉਹ ਇੰਨਾ ਦਿਆਲੂ ਹੈ, ਆਪਾਂ ਪੜ੍ਹਦੇ ਹਰ ਯੁੱਗ ਯੁੱਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜ। 13 ਸਤੰਬਰ 1999 ਨੂੰ ਵਾਹਿਗੁਰੂ ਨੇ ਐਸੀ ਕਿਰਪਾ ਕੀਤੀ, ਉਹ ਜਿਹੜਾ ਉਹ ਸਮਾਂ ਉਹ ਪਲ ਉਹ ਘੜੀਆਂ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਮਤਲਬ ਉਹਦਾ ਮੈਂ ਸ਼ਮਾ ਮੰਗਦਾ, ਪਹਿਲਾਂ ਹੀ ਮਾਫ਼ੀ ਮੰਗਦਾ ਕਿ ਮੈਂ ਉਹ ਬਚਨ ਸਾਂਝਾ ਨਹੀਂ ਕਰ ਸਕਦਾ। ਮੇਰੇ ਪ੍ਰੀਤਮ ਨੇ ਐਸੀ ਕਿਰਪਾ ਕੀਤੀ, ਮੇਰੀ ਜ਼ਿੰਦਗੀ ਬਦਲੀ ਔਰ ਜ਼ਿੰਦਗੀ ਵਿੱਚ ਪ੍ਰਣ ਕੀਤਾ ਕਿ ਸੰਸਾਰ ਬੜਾ ਦੁਖੀ ਹੈ, ਰੱਬ ਤੋਂ ਜੇ ਮੰਗਿਆ ਇੱਕੋ ਚੀਜ਼ ਮੰਗੀ, ਮਹਾਰਾਜ ਦੁਖੀ ਹੈ ਸੰਸਾਰ ਦੀ ਮੈਂ ਸੇਵਾ ਕਰ ਸਕਾਂ। ਅੱਜ ਮੈਂ ਜ਼ਿੰਦਗੀ ਦੇ ਵਿੱਚ ਦੁਖੀ ਹੈ ਸੰਸਾਰ ਦੀ ਸੇਵਾ ਹੀ ਕਰਦਾ। ਮੈਨੂੰ ਸਭ ਤੋਂ ਵੱਡਾ ਸ਼ੌਂਕ ਹੈ ਔਰ ਰੱਬ ਤੋਂ ਮੈਂ ਦਾਤ ਲਈ ਹੈ ਕਿ ਸੰਸਾਰ ਦੁਖੀ ਦੁਖੀਆਂ ਦੀ ਸੇਵਾ ਕਰਾਂ। ਔਰ ਮੇਰੇ ਕੋਲ ਹਰ ਮਨੁੱਖ ਆਪਣਾ ਦੁੱਖ ਲੈ ਕੇ ਆਉਂਦਾ ਔਰ ਮੇਰੀ ਇਹ ਅਰਦਾਸ ਹੁੰਦੀ ਬਾਬਾ ਜੀ ਚਰਨਾਂ। ਗੁਰੂ ਨਾਨਕ ਤੋਂ ਮੈਂ ਬਾਬਾ ਸ਼੍ਰੀ ਚੰਦ ਜੀ ਨੂੰ ਮੰਗਿਆ, ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਤੋਂ ਅੰਮ੍ਰਿਤ ਮੈਂ 5 ਕਲਾਦ ਦਾ ਸਿੱਖਿਆ ਸੀ। ਮੇਰੀ ਜ਼ਿੰਦਗੀ ਵਿੱਚ ਫਿਰ ਬਾਬਾ ਸ਼੍ਰੀ ਚੰਦ ਸਾਹਿਬ ਦਾ ਆਉਣਾ ਹੋਇਆ, ਫਿਰ ਸੰਸਾਰ ਨੇ ਸੰਪਰਦਾਵਾਂ ਨੇ ਮਹਾਂਪੁਰਖਾਂ ਨੇ ਮੈਨੂੰ ਦਾਸੀ ਕਹਿਣਾ ਸ਼ੁਰੂ ਕੀਤਾ, ਫਿਰ ਬਹੁਤ ਸੰਘਰਸ਼ ਕੀਤਾ। ਤੁਸੀਂ ਸਾਰਿਆਂ ਦੇਖਿਆ ਹੀ ਮੇਰੀ ਜ਼ਿੰਦਗੀ ਬੜੀ ਨੇੜਿਓਂ ਦੇਖੀ ਸੰਗਤ ਨੇ। ਔਰ ਜਦੋਂ ਉਦਾਸੀ ਦੀ ਮੋਹਰ ਲੱਗੀ, ਬੜੇ ਖੁਸ਼ ਹੋ ਕੇ ਸੇਵਾ ਨਿਭਾਈ, ਅੱਜ ਵੀ ਮੈਂ ਨਿਭਾ ਰਿਹਾ। ਔਰ ਜੇਕਰ ਮੇਰੇ ਬਾਬਾ ਸ਼੍ਰੀ ਚੰਦ ਜੀ ਦੇ ਦਰ 'ਤੇ ਕੋਈ ਵੀ ਹੁੰਦਾ, ਮੇਰੀ ਉਹਨਾਂ ਦੇ ਚਰਨਾਂ 'ਚ ਇੱਕ ਅਰਦਾਸ ਹੁੰਦੀ, ਮਹਾਰਾਜ ਤੇਰੇ ਦਰ ਤੋਂ ਕੋਈ ਖਾਲੀ ਨਾ ਜਾਏ ਔਰ ਕੋਈ ਖਾਲੀ ਜਾਂਦਾ ਵੀ ਕੋਈ ਨਹੀਂ। ਲੱਖਾਂ ਲੋਕਾਂ ਦੀਆਂ ਜ਼ਿੰਦਗੀਆਂ ਬਹੁਤ ਸੰਸਾਰ ਦੇ ਲੋਕ ਦੁਖੀ ਹੁੰਦੇ ਨੇ, ਐਤਵਾਰ ਨੂੰ ਬੁੱਧਵਾਰ ਨੂੰ ਅੱਗੋਂ ਪਿੱਛੋਂ ਵੀ ਸੰਗਤ ਆਉਂਦੀ ਹੈ। ਜੋ ਜਿੰਨਾ ਕੁ ਮੇਰੇ ਕੋਲ ਹੈ, ਜਿੰਨੇ ਕੁ ਯੋਗਾਂ ਵਾਂ ਮੈਂ, ਮੇਰੀ ਇਹੀ ਅਰਦਾਸਾਂ ਕਰ ਕਰਕੇ ਰਾਤ ਵੀ ਹੁਣ ਵੀ ਲੰਘ ਜਾਂਦੀ ਹੈ। ਤੁਹਾਡੀਆਂ ਸਾਰੀ ਸਾਰੀ ਰਾਤ ਅਰਦਾਸਾਂ ਕਰੀਦੀਆਂ ਵਾਂ ਅਤੇ ਤਾਂ ਜਾ ਕੇ ਤੁਹਾਨੂੰ ਦਾਤ ਮਿਲਦੀ ਹੈ। ਤੁਸੀਂ ਫਿਰ ਕਹਿੰਦੇ ਮੰਡੀ ਵਾਲਾ ਬਾਬਾ ਪਤਾ ਨਹੀਂ ਸਾਡੀ ਸੁਣਦਾ ਵੀ ਕਿ ਨਹੀਂ, ਭੁੱਲ ਹੀ ਜਾਂਦਾ। ਪਰ ਯਾਦ ਰੱਖੀਏ, ਜਿੰਨੇ ਇੱਥੇ ਸਰੀਰ ਨੇ, ਮੈਨੂੰ ਸਾਰਿਆਂ ਦੇ ਨਾਮ ਵੀ ਯਾਦ ਨੇ, ਪਿੰਡ ਵੀ ਯਾਦ ਨੇ, ਬੱਚੇ ਵੀ ਯਾਦ ਨੇ। ਦਿਲੋਂ ਪ੍ਰੇਮ ਕਰੀਦਾ ਸੰਗਤ ਦਾ, ਮਾਲਕ ਨੇ ਜੋ ਮੈਨੂੰ ਖਜ਼ਾਨਾ ਦਿੱਤਾ, ਮੈਂ ਉਸ ਖਜ਼ਾਨੇ ਦੇ ਵਿੱਚੋਂ ਆ ਜਿਹੜਾ ਆਪਾਂ ਨਾਮ ਜਪਿਆ, ਜੋ ਮੈਂ ਜਪਿਆ ਆਪਣੀ ਜ਼ਿੰਦਗੀ ਖੰਡਾਇਆ ਕਮਾਇਆ, ਉਹ ਤੁਹਾਡੀਆਂ ਝੋਲੀਆਂ 'ਚ ਪਾਇਆ। ਹੁਣ ਛੰਬਣਾ ਨਾ ਛੰਬਣਾ, ਜਪਣਾ ਨਾ ਜਪਣਾ, ਉਹ ਤੁਹਾਡੇ ਆਪਣੇ ਕਰਮ ਨੇ, ਤੁਹਾਡੀ ਆਪਣੀ ਤਮੰਨਾ ਹੈ। ਪਰ ਮੇਰੀ ਬੇਨਤੀ ਹੈ, ਜਪ ਕੇ ਦੇਖਿਓ, ਅਰਾਧ ਕੇ ਦੇਖਿਓ, ਪਰਮੇਸ਼ਵਰ ਨੂੰ ਸ਼ਵਾਸ ਸ਼ਵਾਸ ਗਾ ਕੇ ਦੇਖਿਓ, ਸਾਡੀਆਂ ਜ਼ਿੰਦਗੀਆਂ ਨਾ ਬਦਲ ਗਈਆਂ, ਅਤੇ ਮੈਨੂੰ ਆ ਕੇ ਦੱਸਿਓ ਕਿ ਬਾਬਾ ਜੀ ਕਿਰਪਾ ਨਹੀਂ ਹੋਈ। ਕਿਰਪਾ ਹੋਏਗੀ, ਪਰ ਆਪਣਾ ਮਨ ਛੱਡੋ, ਵੀ ਭਲਾ ਮੰਗੋ, ਬੁਰਾ ਨਾ ਕਿਸੇ ਦਾ ਕਰੋ। ਜਿਹੜਾ ਨਾਮ ਰਸੀਆ ਨਾਮ ਨਾਲ ਜੁੜਨਾ ਚਾਹੁੰਦਾ, ਹੱਥੀਂ ਸੇਵਾ ਕਰੇ ਹੋ, ਹੱਥੀਂ ਸੇਵਾ ਕਰਨਾ ਨਿਮਰਤਾ ਆਉਂਦੀ ਹੈ। ਦਸਵਾਂ ਇੱਛਾ ਦਸਵੰਧ ਕੱਢੇ ਹੋ ਔਰ ਕੀਰਤਨ ਸੁਣੇ, ਸੰਗਤ ਦੇ ਵਿੱਚ ਬੈਠੇ ਹੋ, ਗੁਰਸਿੱਖ ਜਿਹਨੇ ਨਾਮ ਜਪਣਾ ਗੁਣਾਂ ਨੂੰ ਧਾਰਨ ਕਰੇ, ਜਿਹੜਾ ਨੇਮੀ ਹੋ ਕੇ ਨਾਮ ਲੈ ਕੇ ਵੀ ਸੇਵਾ ਹੱਥੀਂ ਨਹੀਂ ਕਰਦਾ, ਉਹ ਅਧਿਆਤਮਕ ਮਾਰਗ 'ਤੇ ਸੌਖਾ ਨਹੀਂ ਪਹੁੰਚਦਾ। ਹੱਥੀਂ ਸੇਵਾ ਵੀ ਕਰੋ, ਦਸਵੰਧ ਵੀ ਕੱਢੋ, ਸਾਧ ਸੰਗਤ ਜੀ ਜੋੜੇ ਵੀ ਝਾੜੋ, ਲੰਗਰਾਂ 'ਚ ਪੰਗਤ ਕਿੱਥੇ ਸੇਵਾ ਮਿਲਦੀ, ਸੇਵਾ ਵੀ ਕਰੋ। ਔਰ ਕਿਸੇ ਨੂੰ ਫਿੱਕਾ ਬੋਲ ਨਾ ਬੋਲੋ, ਕਿਸੇ ਦਾ ਦਿਲ ਨਾ ਦਿਖਾਓ, ਕਿਸੇ ਨਾ ਮਾੜਾ ਨਾ ਕਰੋ, ਕਿਸੇ ਦਾ ਮਾੜਾ ਨਾ ਸੋਚੋ, ਚੰਗਿਆਈਆਂ ਆਪਣੇ ਜੀਵਨ 'ਚ ਲਿਆਓ। ਜਦੋਂ ਤੁਸੀਂ ਹੱਥੀਂ ਸੇਵਾ ਕਰਨ ਲੱਗੋਗੇ, ਤੁਹਾਡੀ ਨਿਮਰਤਾ ਆਏਗੀ, ਤੁਹਾਡੇ ਅੰਦਰ ਵੱਖਰਾ ਰਾਸਤੇ ਆਨੰਦ ਆਵੇਗਾ। ਦੇਖੋ ਬਾਬੇ ਨਾਨਕ ਦੀਆਂ ਰਹਿਮਤਾਂ ਕਿਵੇਂ ਵਰਤਦੀਆਂ। ਗੁਰੂ ਅੱਜ ਵੀ ਸਾਡੇ ਨਾਲ ਹੈ। ਇੱਕ ਸੱਜਣ ਸੀ,
ਉਹ ਕਹਿੰਦਾ ਬਾਬਾ ਅਤਰ ਸਿੰਘ ਮਹਾਰਾਜ ਮਹਾਂਪੁਰਸ਼ ਹੋਏ ਨੇ, ਉਹ ਕਹਿੰਦੇ ਗੁਰੂ ਗੋਬਿੰਦ ਸਿੰਘ ਜੀ ਤੁਹਾਡੇ ਦਰਸ਼ਨ ਕਰਨੇ ਆ। ਸਾਹਮਣੇ ਕੁਰਚੀ ਪਈ, ਕਹਿੰਦੇ ਵੀ ਦਰਸ਼ਨ ਕਰਨੇ ਆ, ਵੀ ਜਿਵੇਂ ਕੁਰਚੀ ਪਈ ਨਾ, ਕੁਰਚੀ 'ਤੇ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਬੈਠੇ ਹੋਣ। 125,000 ਮੂਲ ਮੰਤਰ ਕੀਤਾ ਉਹਨਾਂ ਨੇ, 1 ਸਾਲ ਜਪਿਆ, 2 ਸਾਲ ਜਪਿਆ, 3 ਸਾਲ ਜਪਿਆ, ਮੈਂ ਵੀ 3 ਸਾਲ ਲਾਏ ਪੂਰੇ 1:30 ਵਜੇ ਤੋਂ ਲੈ ਕੇ 6 ਵਜੇ ਤੱਕ ਨਿਤਨੇਮ ਕਰਨਾ, ਸਕੂਲ ਵੀ ਜਾਣਾ, ਘਰੇ ਵੀ ਰਹਿਣਾ। 3 ਸਾਲਾਂ ਬਾਅਦ ਪਰਮਾਤਮਾ ਨੇ ਗਰੀਬ ਦੀ ਝੋਲੀ 'ਚ ਦਾਤ ਪਾਈ, ਪੂਰੇ 3 ਸਾਲ ਲੱਗੇ। ਮਹਾਂਪੁਰਸ਼ਾਂ ਨੇ 125,000 ਮੂਲ ਮੰਤਰ ਕੀਤਾ, 1 ਸਾਲ ਕੀਤਾ, 2 ਸਾਲ ਕੀਤਾ, ਗੁਰੂ ਸਾਹਿਬ ਨਾ ਆਏ। ਜਿਨ੍ਹਾਂ ਸੰਤਾਂ ਤੋਂ ਬਾਬਾ ਅਤਰ ਸਿੰਘ ਜੀ ਨੇ ਪੁੱਛਿਆ ਸੀ ਕਿ ਮੈਨੂੰ ਪ੍ਰਾਪਤੀ ਕਿਵੇਂ ਹੋਈ, ਉਹਨਾਂ ਆਖਿਆ ਵੀ 125,000 ਮੂਲ ਮੰਤਰ ਦਾ ਜਾਪ ਕਰ ਲਓ, ਹੋ ਜਾਏਗੀ। 1 ਸਾਲ ਲੰਘਿਆ, 2 ਸਾਲ ਲੰਘੇ, ਉਹਨਾਂ ਨੇ ਸੰਤਾਂ ਨੂੰ ਸਵਾਲ ਦੁਬਾਰਾ ਕੀਤਾ ਕਿ ਮਹਾਰਾਜ ਆਏ ਨੇ। ਉਹ ਕਹਿੰਦੇ ਜਦੋਂ ਮਹਾਰਾਜ ਆਉਣਗੇ ਨਾ, ਇਹ ਸਵਾਲ ਮਹਾਰਾਜ ਨੂੰ ਕਰਿਓ, ਮੈਨੂੰ ਨਾ ਕਰੋ। ਜਦੋਂ ਕਲਗੀਧਰ ਪਾਤਸ਼ਾਹ ਦੇ ਬਾਬਾ ਅਤਰ ਸਿੰਘ ਸਾਹਿਬ ਜੀ ਮਸਤੂਆਣ ਵਾਲੇ ਮਹਾਂਪੁਰਸ਼ਾਂ ਦਰਸ਼ਨ ਹੋਏ, ਉਹਨਾਂ ਨੇ ਹਜ਼ੂਰ ਨੂੰ ਬੇਨਤੀ ਕੀਤੀ ਹੱਥ ਜੋੜ ਕੇ, ਮਹਾਰਾਜ ਜਦੋਂ ਮੈਂ ਪਹਿਲੇ ਸਾਲ 125,000 ਮੂਲ ਮੰਤਰ ਕੀਤਾ, ਤੁਸੀਂ ਕਿਉਂ ਨਹੀਂ ਆਏ? ਗੁਰਦੇਵ ਨੇ ਪਤਾ ਕੀ ਕਿਹਾ? ਮਹਾਰਾਜ ਕਹਿੰਦੇ ਮੈਂ ਤਾਂ ਉੱਦਣ ਦਾ ਹੀ ਆਇਆ ਜਿੱਦਣ ਦਾ ਤੂੰ ਗੁਟਕਾ ਫੜਿਆ, ਜਿੱਦਣ ਦਾ ਤੂੰ ਗੁਟਕਾ ਫੜਿਆ, ਗੁਟਕਾ ਸਾਹਿਬ ਬਾਣੀ ਦਾ ਪਵਿੱਤਰ ਗੁਟਕਾ ਫੜਿਆ, ਮੈਂ ਉੱਦਣ ਦਾ ਆਇਆ। ਪਰ ਤੇਰੀਆਂ ਅੱਖਾਂ ਵਿੱਚ ਚਮਕ ਨਹੀਂ ਸੀ ਆਈ, ਤੇਰੀਆਂ ਅੱਖਾਂ 'ਚ ਬਰਾਗ ਨਹੀਂ ਸੀ ਆਇਆ, ਤੈਨੂੰ ਦੇਖਣ ਦੀ ਸਮਝ ਨਹੀਂ ਆਈ। ਅੱਜ ਤੇਰੇ ਅੰਦਰੋਂ ਹੋਮਾ ਚਲੇਗਾ, ਮੈਲ ਚਲੇਗੀ, ਸਭ ਕੁਛ ਸਾਫ਼ ਹੋ ਗਿਆ, ਤੈਨੂੰ ਦਿਖਣ ਲੱਗ ਪਿਆ। ਹੁਣ ਜਿੱਦਣ ਦੇ ਤੁਸੀਂ ਨਾਮ ਜਪ ਰਹੇ ਹੋ ਬਾਬਾ ਜੀ, ਤਾਂ ਉੱਦਣ ਦੇ ਹੀ ਆਏ ਪਰ ਦਿਖਦੇ ਨਹੀਂ। ਜਿੱਦਣ ਦੇ ਅਸੀਂ ਬੈਠੇ ਹਾਂ, ਨਾਮ ਜਪ ਰਹੇ ਹਾਂ, ਉਹ ਤਾਂ ਮਾਲਕ ਉੱਦਣ ਦਾ ਸਾਡੇ 'ਚ ਵਰਤਦਾ, ਪਰ ਉਹ ਦਿਸਦਾ ਨਹੀਂ। ਕਾਰਨ ਕਿ ਸਾਡੀਆਂ ਅੱਖਾਂ 'ਚੋਂ ਚਮਕ ਨਹੀਂ, ਸਾਡੀਆਂ ਅੱਖਾਂ 'ਚੋਂ ਬਰਾਗ ਨਹੀਂ, ਸਾਡੀਆਂ ਅੱਖਾਂ 'ਚ ਦੇਖਣ ਦੀ ਪਿਆਸ ਨਹੀਂ, ਸਾਡੇ ਨੇਤਰਾਂ 'ਚ ਤੜਫ ਨਹੀਂ, ਸਾਡੇ ਨੇਤਰਾਂ 'ਚ ਹੰਕਾਰ ਹੈ, ਤ੍ਰਿਸ਼ਨਾ ਹੈ, ਵਾਸ਼ਨਾ ਹੈ, ਲੋਭ ਹੈ, ਲਾਲਚ ਹੈ। ਅਸੀਂ ਸਵਾਰਥ ਲੈ ਕੇ ਤੁਰੇ ਫਿਰਦੇ ਹਾਂ। ਸਵਾਰਥ ਕਦੇ ਪਰਮਾਤਮਾ ਨਾਲ ਮਿਲਣ ਨਹੀਂ ਦੇਗਾ। ਆਪਣੇ ਆਪ ਨੂੰ ਬਦਲੋ। ਜਿਨ੍ਹਾਂ ਨੇ ਨਾਮ ਜਪਣਾ ਭਾਈ, ਹੱਥੀ ਸੇਵਾ ਜ਼ਰੂਰ ਕਰਿਆ ਕਰੋ, ਸੰਗਤ ਦੇ ਜੋੜੇ ਝਾੜੋ, ਹੋਰ ਕੰਮ ਬੜੇ ਨੇ। ਸੇਵਾਵਾਂ ਬੜੀਆਂ ਨੇ ਬਾਬੇ ਦੇ ਘਰ, ਸੇਵਾ ਦੀ ਘਾਟ ਨਹੀਂ। ਸਾਧ ਸੰਗਤ ਫਕੀਰੀ ਕਰਨੀ ਬੜੀ ਔਖੀ ਹੈ। ਕਰਦਿਆਂ ਕਰਦਿਆਂ ਅੱਜ ਆ 2020 ਆ ਗਿਆ। ਸੰਗਤ ਦਾ ਬੜਾ ਪਿਆਰ ਹੈ, ਦੇਸ਼ ਵਿਦੇਸ਼ ਦੀਆਂ ਸੰਗਤਾਂ, ਇਲਾਕੇ ਨੇ ਬਹੁਤ ਮੇਰਾ ਸਾਥ ਦਿੱਤਾ। ਮੈਂ ਸਾਰੀਆਂ ਸੰਗਤਾਂ ਦੇਸ਼ ਵਿਦੇਸ਼, ਨੇੜੇ ਤਰੇੜੇ ਸਾਰੇ ਪਿੰਡਾਂ, ਪਰਿਵਾਰਾਂ, ਸੱਜਣਾਂ, ਸ਼ਹਿਰਾਂ ਵਾਲੀਆਂ ਸੰਗਤਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣੀਆਂ ਅਸ਼ੀਸ਼ਾਂ ਬਖਸ਼ ਕੇ ਅੱਜ ਇਸ ਅਖਾੜੇ ਨੂੰ 4 ਚੰਨ ਲਾਏ। ਬਾਬਾ ਸ਼੍ਰੀ ਚੰਦ ਸਾਹਿਬ ਜੀ ਦੀ ਕਿਰਪਾ, ਔਰ ਇਹੀ ਅਰਦਾਸ ਹੁੰਦੀ ਕਿ ਉਦਾਸੀ ਮਤ ਦਾ ਪ੍ਰਚਾਰ ਕਰ ਸਕੀਏ। ਉਦਾਸੀ ਸਿੱਖ ਹੀ ਨੇ, ਗੁਰੂ ਨਾਨਕ ਦੇ ਘਰ 'ਚੋਂ ਚੱਲੇ ਨੇ, ਬਾਬੇ ਭੇਖ ਬਣਾਇਆ, ਉਦਾਸੀ ਕੀ ਇਹ ਗੁਰੂ ਨਾਨਕ ਦੇ ਘਰੋਂ ਚੱਲੀ ਹੈ, ਕੋਈ ਵੱਡੀ ਗੱਲ ਨਹੀਂ, ਵੱਖਰਾ ਕੁਛ ਨਹੀਂ ਹੈ, ਬਸ ਕੈਂਚੀਆਂ ਫੜੀਆਂ ਵਾ, ਵੱਢ ਵੱਢ ਕੇ ਛੋਟਾ ਜਿਹਾ ਕਰਤਾ, ਸਭ ਕੁਝ ਤੋੜ ਮਰੋੜ ਦਿੱਤਾ।